अपने काम के बारे या होर दूसरिया चीज़ों के बारे सानू गल करनी चाहिए है, ना कि तुसीं एवें किसी की परसनल लाइफ के जाके उन्होंने तुसीं लिंक करो। ये सिर्फ जनता को कन्फ्यूज़ करते हैं जी, होर गल कुछ नहीं हैगी। मुद्दे की गल्ला जड़ियाँ है, हाँ जी, राष्ट्र के बारे च, जनता के बारे च, उन्होंने प्रॉब्लम के बारे च, वो तो उन्होंने करनिया कोई नहीं है, सिर्फ एवं लुहाव ने जड़े कहते हैं स्कीम फ्री वाली दे के तो लोगों को अट्रैक्ट करते रहते हैं, मगर ये चीज़ा जड़ियाँ है आने वाले टाइम के लिए मेरे हिसाब से ठीक नहीं है। गलत गल है जी, गलत गल जिहड़ा बंदा लायक हैगा, जिहड़ा बंदा ठीक हैगा, उन्हूं चुनिया जाना चाहिए, ना कि देख के धर्म दा आधार दे उत्ते जां किसी होर चीज़ां दे आधार दे उत्ते आके तुसीं उन्हूं सियासीपन कर दे हो। मौके ते तुसीं देखदे हो बंदा एक पार्टी तो जितदा, बाद दे विच जाके दूसरी पार्टी दे विच जाके चले जांदे हैगे है, ये सब तो वड्डी लानत हैगी मैं कहिंदा एक राजनीति दे विच। जिन्हां च काबिलियत होवे, जिन्हां नूं गां गल करनी भी आवे, पार्लीमेंट जांदे आ, एजुकेशन ही नहीं हैगी, गल ही नहीं करनी आउंदी, उत्थों सुन सुन के आ जांदे आ, इत्थे पिंडां वालिआं नूं कह दिंदे आ जी असीं ते बस एवें करांगे जिवें करांगे, तुहाडे लई आह कर देंगे आह कर देंगे, पर इहनां नूं प्रेजेंटेशन ही नहीं करना आउंदा अपनी प्रॉब्लम नूं। उत्थे जिहड़ा हुण एक बंदे दा मतलब तुसीं समझो कि करप्ट बंदे आ, जिन्हां ने उही काम उन्हें दिमाग च वसिया होया वा, उही तुसीं अगे लैके आओगे तो उही जनता नूं भोगना पैणा। कि सानूं हुण तो पता लग गया कि 5 साल इन्हें करप्शन की है, उन्हूं वोट दा हकदार नहीं है। सत श्री अकाल जी, वॉइस ऑफ पंजाब टीवी देख रहे तमाम दर्शकों का स्वागत है। इस वक्त असीं मौजूद हाँ जीरकपुर विच, पंजाब दीआं इलैक्शनां ने जिहड़ीआं उह सिर ते आ चुकीआं ने, जिस दे चलदिआं सारीआं सियासी पार्टियां वल्लों अपने सियासी प्रचार आरंभ दित्ते गए ने, सियासी पार्टियां वल्लों अपने आप नूं चंगा दस्सिआ जा रिहा है ते दूसरीआं सियासी पार्टियां दी बुराई कीती जा रही है, उहनां दा मजाक भी उड़ाया जाता है। इस बाबत गलबात करांगी कि लोगों का इस मामले बारे की कहना है। पंजाब दीआं जिहड़ीआं चोणां ने उह सिर ते आ चुकीआं ने ते सियासी पार्टियां वल्लों अपना प्रचार किया जा रहा है, तो पर प्रचार के नाल नाल उहनां वल्लों दूजीआं पार्टियां नूं माड़ा भी आख्या जा रहा है। जिदा पंजाब के मुख्यमंत्री चरणजीत सिंह चन्नी की गल करिए, सुखबीर सिंह बादल वालों एक भाषण में उन्होंने जेब कतरा किया गया सी, अरविंद केजरीवाल वालों भी कहा गया सी कि CM चन्नी ने खुद नूं मिस यूनीवर्स किया, तो इस तरह दी गल्लां ने जिहड़ियां वो वड्डे सियासतदानां वालों कीतियां जांदियां ने, किस तरह देखदे हो? देखो जी, आम जनता नूं मैनूं पुछोगे मेरी परसनल राय तो मैं कहना यह बड़ी अच्छी गल नहीं हैगी। जिहड़ा सीगा जिहड़ी राजनीति हैगी साफ सुथरी करनी चाहीदी है, किसी के परसनल जिहड़े अटैक्स हैगे है वो मैनू तो पसंद नहीं, आम जनता की मैं गल नहीं कर सकता। जिहड़ा सीगा राजनीति के बारे तुसीं अपनी तरक्की के बारे अपने काम के बारे या होर दूसरिया चीज़ों के बारे सानू गल करनी चाहीदी है, ना कि तुसीं एवें किसी की परसनल लाइफ के जाके उन्होंने तुसीं लिंक करो और आम जनता नूं तुसीं एवें कन्फ्यूज करते रहो इन चीज़ों के। आई डोंट लाइक दिस। ਤੁਹਾਨੂੰ ਕੀ ਲੱਗਦਾ ਕਿ ਜਿਹੜੇ ਵੱਡੇ ਵੱਡੇ ਸਿਆਸਤਦਾਨ ਨੇ ਬਹੁਤ ਉੱਪਰਲੇ ਲੈਵਲ 'ਤੇ ਪਹੁੰਚੇ ਹੋਏ ਨੇ ਅਤੇ ਉਹਨਾਂ ਵੱਲੋਂ ਜਦੋਂ ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ ਤਾਂ ਇਸਦਾ ਕੀ ਮਤਲਬ ਹੋ ਸਕਦਾ? ਇਹ ਸਿਰਫ ਜਨਤਾ ਨੂੰ ਕਨਫਿਊਜ਼ ਕਰਦੇ ਹੈਗੇ ਜੀ, ਹੋਰ ਗੱਲ ਕੁਛ ਨਹੀਂ ਹੈਗੀ। ਮੁੱਦੇ ਦੀ ਗੱਲਾਂ ਜਿਹੜੀਆਂ ਹੈਗੀਆਂ, ਹਾਂਜੀ, ਰਾਸ਼ਟਰ ਦੇ ਬਾਰੇ 'ਚ, ਜਨਤਾ ਦੇ ਬਾਰੇ 'ਚ, ਉਹਨਾਂ ਦੀਆਂ ਪ੍ਰੋਬਲਮ ਦੇ ਬਾਰੇ 'ਚ, ਉਹ ਤਾਂ ਉਹਨਾਂ ਨੇ ਕਰਨੀਆਂ ਕੋਈ ਨਹੀਂ ਹੈਗੀਆਂ, ਸਿਰਫ ਐਵੇਂ ਲੁਹਾਵ ਨੇ ਜਿਹੜੇ ਕਹਿੰਦੇ ਆ ਸਕੀਮਾਂ ਫਰੀ ਵਾਲੀਆਂ ਦੇ ਕੇ ਤਾਂ ਲੋਕਾਂ ਨੂੰ ਅਟਰੈਕਟ ਕਰਦੇ ਰਹਿੰਦੇ ਆ, ਮਗਰ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਆਉਣੇ ਵਾਲੇ ਟਾਈਮ ਦੇ ਲਈ ਮੇਰੇ ਹਿਸਾਬ ਨਾਲ ਠੀਕ ਨਹੀਂ ਹੈਗੀਆਂ। ਫਰੀ ਚੀਜ਼ਾਂ ਦੀ ਗੱਲ ਕੀਤੀ ਹੈ ਤਾਂ ਆਮ ਆਦਮੀ ਪਾਰਟੀ, ਸ਼੍ਰੋਮਣੀ ਅਕਾਲੀ ਦਲ ਅਤੇ ਕਾਂਗਰਸ ਵੱਲੋਂ ਕਿਹਾ ਜਾਂਦਾ ਹੈ ਕਿ ਅਸੀਂ ਫਰੀ ਬਿਜਲੀ ਦੇਵਾਂਗੇ, ਫਰੀ ਐਜੂਕੇਸ਼ਨ ਦੇਵਾਂਗੇ, ਤਾਂ ਤੁਹਾਨੂੰ ਕੀ ਲੱਗਦਾ ਕਿ ਫਰੀ ਐਜੂਕੇਸ਼ਨ ਮਿਲਣੀ ਚਾਹੀਦੀ ਹੈ ਜਾਂ ਫਰੀ ਬਿਜਲੀ ਮਿਲਣੀ ਚਾਹੀਦੀ ਹੈ, ਜਾਂ ਫਿਰ ਜਿਹੜੇ ਲੋਕਾਂ ਲਈ ਹੋਰ ਵੱਡੇ ਐਲਾਨ ਕੀਤੇ ਜਾਣੇ ਜਾਂਦੇ ਨੇ ਉਹ ਹੋਣੇ ਚਾਹੀਦੇ ਨੇ, ਜਾਂ ਫਿਰ ਲੋਕਾਂ ਨੂੰ ਰੁਜ਼ਗਾਰ ਮਿਲਣਾ ਚਾਹੀਦਾ? ਮੈਂ ਤਾਂ ਕਹਾਂ ਜੀ ਰੁਜ਼ਗਾਰ ਮਿਲਣਾ ਚਾਹੀਦਾ, ਜਿਹੜੀਆਂ ਫਰੀ ਚੀਜ਼ਾਂ ਹੈਗੀਆਂ। ਹਾਂ ਠੀਕ ਹੈ, ਤੁਸੀਂ ਉਹਨਾਂ ਦੀ ਹੈਲਥ ਦੇ ਬਾਰੇ 'ਚ, ਉਹਨਾਂ ਦੀ ਐਜੂਕੇਸ਼ਨ ਦੇ ਬਾਰੇ 'ਚ, ਲੋਕਾਂ ਦੀ ਕੁਛ ਤੁਸੀਂ ਫਰੀ ਦੇਣਾ ਚਾਹੁੰਦੇ ਹੋ ਅੱਛੇ ਸਿਸਟਮ ਦੇ ਨਾਲ, ਉਹ ਤੁਸੀਂ ਜ਼ਰੂਰ ਦਿਓ, ਮਗਰ ਫਿਰ ਫਰੀ ਬਿਜਲੀ ਪਾਣੀ ਜੇ ਜਿਹੜੀਆਂ ਆਮ ਚੀਜ਼ਾਂ ਬੇਸਿਕ ਨੀਡ ਦੀਆਂ ਚੀਜ਼ਾਂ ਹੈਗੀਆਂ, ਰਾਸ਼ਨ ਪਾਣੀ ਫਰੀ ਦੇਣਾ, ਕੁਛ ਹੋਰ ਦੇਣਾ, ਇਹ ਤਾਂ ਆਮ ਜਨਤਾ ਨੂੰ, ਬੱਚਿਆਂ ਨੂੰ ਜਿਹੜਾ ਸੀਗਾ ਨਾ, ਉਹਨੂੰ ਬੇਕਾਰ ਕਰਨ ਵਾਲੀ ਗੱਲ ਹੈਗੀ ਹੈ। ਇਹਦੇ ਨਾਲ ਬੈਟਰ ਇਹ ਹੈ ਕਿ ਜਿੰਨਾ ਪੈਸਾ ਤੁਸੀਂ ਸਕੀਮਾਂ 'ਤੇ ਲਗਾਉਂਦੇ ਹੋ ਉਹ ਤੁਸੀਂ ਆਪਣੇ ਜਿਹੜਾ ਸੀਗਾ ਕੋਈ ਇਸ ਤਰ੍ਹਾਂ ਦੇ ਇੰਸਟੀਟਿਊਸ਼ਨਸ, ਕੋਈ ਇਸ ਤਰ੍ਹਾਂ ਦੇ ਰੁਜ਼ਗਾਰ ਉਸ ਪੈਸੇ ਨਾਲ ਤੁਸੀਂ ਸ਼ੁਰੂ ਕਰੋ, ਤਾਂ ਕਿ ਲੋਕਾਂ ਨੂੰ ਕੰਮ ਕਰਨ ਦਾ ਮੌਕਾ ਮਿਲੇ, ਨਾ ਕਿ ਐਵੇਂ ਬੇਕਾਰ ਦੇ ਵਿੱਚ ਬੈਠ ਕੇ ਅਤੇ ਪੈਸੇ ਖਾਣ ਵਾਲਾ ਮੌਕਾ ਮਿਲੇ।
ਪੰਜਾਬ ਦੀਆਂ ਇਲੈਕਸ਼ਨਾਂ ਸਿਰ ਤੇ ਨੇ, ਤੁਹਾਨੂੰ ਕੀ ਲੱਗਦਾ ਕਿ ਇਲੈਕਸ਼ਨਾਂ ਵਿੱਚ ਸਭ ਤੋਂ ਵੱਡਾ ਮੁੱਦਾ ਕੀ ਆ? ਮੁੱਦਾ ਸਭ ਤੋਂ ਵੱਡਾ ਤਾਂ ਇਹੀ ਹੈਗਾ ਜੀ, ਮਤਲਬ ਸਾਫ਼ ਸੁਥਰਾ ਲੋਕਾਂ ਨੂੰ ਮਾਹੌਲ ਮਿਲੇ, ਇਹ ਬਸ ਠੀਕ ਠਾਕ ਰਹੇ, ਸ਼ਾਂਤੀ ਰਹੇ। ਜਿਹੜੀ ਆਮ ਜਨਤਾ ਦੇ ਵਿੱਚ ਕਨਫਿਊਜ਼ ਪੈਦਾ ਕੀਤੇ ਜਾਂਦੇ ਆ ਇੱਕ ਦੂਜੇ ਦੇ ਭਾਈਚਾਰੇ ਦੇ ਵਿੱਚ ਜਾਂ ਕਿਸੇ ਹੋਰ ਚੀਜ਼ਾਂ ਦੇ ਬਾਰੇ ਦੇ ਵਿੱਚ, ਉਹ ਨਹੀਂ ਹੋਣੇ ਚਾਹੀਦੇ। ਲੋਕਾਂ ਦੀ ਤਰੱਕੀ ਦੇ ਬਾਰੇ 'ਚ, ਪੜ੍ਹਾਈ ਦੇ ਬਾਰੇ 'ਚ, ਇਹਨਾਂ ਚੀਜ਼ਾਂ ਬਾਰੇ ਹੋਣਾ ਚਾਹੀਦਾ। ਸਾਡੇ ਪੰਜਾਬ 'ਚੋਂ ਲੋਕ ਜਿਹੜੇ ਬਹੁਤ ਬਾਹਰ ਜਾ ਰਹੇ ਹੈਗੇ ਆ, ਉਹਨਾਂ ਦੇ ਬਾਰੇ ਦੇਖਣਾ ਚਾਹੀਦਾ, ਉਹ ਇੱਥੇ ਹੀ ਕੰਮ ਕਰਨ, ਇੱਥੇ ਪੜ੍ਹਨ ਲਿਖਣ, ਤਾਂ ਸਾਡੇ ਸੂਬੇ ਦੀ ਤਰੱਕੀ ਹੋਏਗੀ। ਇੱਕ ਬਹੁਤ ਵੱਡੀ ਗੱਲ ਜਿਹੜੀ ਆ ਸਿਆਸੀ ਲੀਡਰਾਂ ਵੱਲੋਂ ਕਹੀ ਜਾਂਦੀ ਆ CM ਫੇਸ ਬਾਰੇ ਜਾਂ ਡਿਪਟੀ CM ਬਾਰੇ ਕਿ ਅਸੀਂ ਦਲਿਤ ਮੁੱਖ ਮੰਤਰੀ ਬਣਾਵਾਂਗੇ, ਅਸੀਂ ਹਿੰਦੂ ਮੁੱਖ ਮੰਤਰੀ ਬਣਾਵਾਂਗੇ, ਤਾਂ ਇਹ ਸਭ ਕਿਉਂ ਕਿਹਾ ਜਾਂਦਾ? ਇਹ ਗਲਤ ਗੱਲ ਹੈ ਜੀ, ਗਲਤ ਗੱਲ ਹੈ, ਗਲਤ ਗੱਲ। ਜਿਹੜਾ ਬੰਦਾ ਲਾਇਕ ਹੈਗਾ, ਜਿਹੜਾ ਬੰਦਾ ਠੀਕ ਹੈਗਾ, ਉਹਨੂੰ ਚੁਣਿਆ ਜਾਣਾ ਚਾਹੀਦਾ, ਨਾ ਕਿ ਦੇਖ ਕੇ ਧਰਮ ਦਾ ਆਧਾਰ ਦੇ ਉੱਤੇ ਜਾਂ ਕਿਸੇ ਹੋਰ ਚੀਜ਼ਾਂ ਦੇ ਆਧਾਰ ਦੇ ਉੱਤੇ ਆ ਕੇ ਤੁਸੀਂ ਉਹਨੂੰ ਸਿਆਸੀਪਨ ਕਰਦੇ ਹੋ। ਕਰਦੀਆਂ ਸਾਰੀਆਂ ਪਾਰਟੀਆਂ ਹੈਗੀਆਂ, ਪਰ ਕਿ ਕੁਛ ਸਾਰੇ ਲੋਕਾਂ ਦੇ ਹੱਥ ਦੇ ਵਿੱਚ ਕੁਛ ਹੁੰਦਾ ਕੋਈ ਨਹੀਂ ਹੈਗਾ, ਕੁਛ ਕਰ ਨਹੀਂ ਸਕਦੇ ਅਸੀਂ। ਉਹ ਆਪਣੀ ਰਾਜਨੀਤੀ ਕਰਦੇ ਆ, ਮੌਕੇ 'ਤੇ ਤੁਸੀਂ ਦੇਖਦੇ ਹੋ ਬੰਦਾ ਇੱਕ ਪਾਰਟੀ ਤੋਂ ਜਿੱਤਦਾ, ਬਾਅਦ ਦੇ ਵਿੱਚ ਜਾ ਕੇ ਦੂਸਰੀ ਪਾਰਟੀ ਦੇ ਵਿੱਚ ਜਾ ਕੇ ਚਲੇ ਜਾਂਦੇ ਹੈਗੇ ਆ। ਇਹ ਸਭ ਤੋਂ ਵੱਡੀ ਲਾਹਨਤ ਹੈਗੀ, ਮੈਂ ਕਹਿੰਦਾ ਇੱਕ ਰਾਜਨੀਤੀ ਦੇ ਵਿੱਚ ਬੰਦੇ ਜਿਤਾਉਂਦੇ ਕਿਸੇ ਪਾਰਟੀ ਦੇ ਵਿੱਚ, ਉਹ ਬਾਅਦ 'ਚ ਤੁਸੀਂ ਦੂਸਰੀ ਪਾਰਟੀ ਦੇ ਨਾਲ ਚਲੇ ਜਾਂਦੇ ਹੋ, ਇਹ ਨਹੀਂ ਹੋਣਾ ਚਾਹੀਦਾ। ਆਮ ਆਦਮੀ ਪਾਰਟੀ ਛੱਡ ਕੇ ਵੀ ਕਈ ਲੀਡਰ ਗਏ ਸੀ, ਪਰ ਉਹਨਾਂ ਨੂੰ ਕਾਂਗਰਸ ਨੇ ਟਿਕਟਾਂ ਨਹੀਂ ਦਿੱਤੀਆਂ ਜਿਹੜੇ ਦਲ ਬਦਲੂ ਸੀ, ਤਾਂ ਇਸ ਨੂੰ ਕਿੱਦਾਂ ਦੇਖਦੇ ਹੋ? ਅਸੀਂ ਅੱਛਾ ਨਹੀਂ ਸਮਝਦੇ ਜੀ ਇਹਨੂੰ, ਮਾੜੀ ਗੱਲ ਹੈ। ਅੰਗਰੇਜ਼ਾਂ ਵੇਲੇ ਕਿਹਾ ਜਾਂਦਾ ਸੀਗਾ ਕਿ ਅੰਗਰੇਜ਼ਾਂ ਦੀ ਇੱਕ ਨੀਤੀ ਸੀਗੀ, ਪਾੜੋ ਅਤੇ ਰਾਜ ਕਰੋ, ਉਹਨਾਂ ਨੇ ਹਿੰਦੂ ਅਤੇ ਮੁਸਲਮਾਨਾਂ ਨੂੰ ਆਪਸ ਵਿੱਚ ਪਾੜ ਦਿੱਤਾ, ਭਾਰਤ ਪਾਕਿਸਤਾਨ ਬਣਾ ਦਿੱਤੇ। ਤੁਹਾਨੂੰ ਕੀ ਲੱਗਦਾ ਕਿ ਅੱਜ ਵੀ ਸਿਆਸਤਦਾਨਾਂ ਵੱਲੋਂ ਵੋਟਾਂ ਲੈਣ ਲਈ ਇਹ ਸਭ ਕੁਝ ਕੀਤਾ ਜਾ ਰਿਹਾ ਹੈ? ਕੀਤਾ ਜਾਂਦਾ ਜੀ, ਅਜੇ ਵੀ ਕੀਤਾ ਜਾਂਦਾ ਹੈਗਾ, ਚਾਹੇ ਹਿੰਦੂ ਪਾਕਿਸਤਾਨ ਦੀ ਗੱਲ ਕਰੋ, ਕਿਸੇ ਵੀ ਕਰੋ, ਮਗਰ ਇਹ ਹੈ ਕਿ ਉਹ ਜਾਤੀ ਦੇ ਨਾਮ ਦੇ ਉੱਤੇ, ਧਰਮ ਦੇ ਆਧਾਰ ਦੇ ਉੱਤੇ ਜਿਹੜਾ ਹੈਗਾ ਸੀ, ਲੋਕਾਂ ਦੇ ਜਿਹੜੇ ਹੈਗੇ ਉਹਨਾਂ ਨੂੰ ਉਹਦੇ ਫੀਲਿੰਗਸ ਨੂੰ ਜਿਹੜਾ ਸੀਗਾ ਟੱਚ ਕਰਕੇ ਇਮੋਸ਼ਨਲ ਜਿਹੜਾ ਸੀਗਾ ਕੰਮ ਕੀਤਾ ਜਾਂਦਾ ਹੈ, ਜਿਹੜਾ ਸੀਗਾ ਵੋਟਾਂ ਲਈ ਜਾਂਦੀਆਂ ਇਸ ਚਿਰਤ। ਜੇ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਵਿੱਚ ਹਿੰਦੂ ਅਤੇ ਸਿੱਖ ਬਹੁਤ ਮਿਲ ਜੁਲ ਕੇ ਰਹਿੰਦੇ ਨੇ, ਭਰਾਵਾਂ ਦੀ ਤਰ੍ਹਾਂ ਰਹਿੰਦੇ ਨੇ, ਪਰ ਜਦੋਂ ਕਿਸਾਨ ਅੰਦੋਲਨ ਹੋਇਆ ਸੀ ਤਾਂ ਕੁਝ ਲੋਕਾਂ ਨੇ ਕੋਸ਼ਿਸ਼ ਕੀਤੀ ਸੀ ਸਿੱਖਾਂ ਅਤੇ ਹਿੰਦੂਆਂ ਨੂੰ ਵੱਖ ਕਰਨ ਦੀ, ਤਾਂ ਕਿਸ ਤਰ੍ਹਾਂ ਦੇਖਦੇ ਹੋ? ਪਤਾ ਨਹੀਂ ਜੀ, ਅਸੀਂ ਤਾਂ ਕਹਿੰਦੇ ਸਾਨੂੰ ਤਾਂ ਸਮਝ ਨਹੀਂ ਆਉਂਦੀ ਜਿਹੜਾ ਸਿੱਖ ਔਰ ਹਿੰਦੂ ਵਾਲੀ ਗੱਲ ਜਿਹੜੀ ਹੈਗੀ ਆ, ਸਾਡੇ ਲਈ ਤਾਂ ਸਾਰੇ ਇੱਕੋ ਹੀ ਹੈਗੇ। ਜਿਹੜਾ ਸੀਗਾ ਸਾਡੀ ਤਾਂ ਸਾਡੀ ਆਪਣੀ ਫੈਮਿਲੀ ਦੇ ਵਿੱਚ ਅਸੀਂ ਬ੍ਰਾਹਮਣ ਹੈਗੇ, ਸਾਡੀ ਆਪਣੀ ਫੈਮਿਲੀ ਦੇ ਵਿੱਚੋਂ ਬੰਦੇ ਸਿੱਖ ਵੀ ਹੈਗੇ ਆ, ਦੂਸਰੇ ਵੀ ਹੈਗੇ ਆ, ਉਹ ਇਹ ਸਾਰੀਆਂ ਜਾਤਾਂ ਜੋਤਾਂ ਦਾ ਸਾਰੀਆਂ ਪਤਾ ਨਹੀਂ ਕਿੱਥੇ ਆ ਵੀ ਸਾਡੇ ਲੋਕਾਂ ਨੂੰ ਬੇਵਕੂਫ ਬਣਾਇਆ ਹੈਗਾ। ਇਹ ਨਹੀਂ ਹੋਣਾ ਚਾਹੀਦਾ, ਸਾਡੇ ਲਈ ਤਾਂ ਸਾਰੇ ਧਰਮ ਦੇ ਵਿੱਚੋਂ ਜਿਹੜੇ ਇੱਕੋ ਧਰਮ 'ਚ ਆਏ ਆ ਸਾਰੇ ਇੱਥੇ ਪੰਜਾਬ ਦੇ ਵਿੱਚ। ਕਿਹੜੀ ਪਾਰਟੀ ਤੋਂ ਉਮੀਦਾਂ ਨੇ ਕਿ ਉਹ ਪਾਰਟੀ ਅਗਰ ਪੰਜਾਬ ਦੀ ਸੱਤਾ 'ਚ ਆਉਂਦੀ ਹੈ ਤਾਂ ਪੰਜਾਬ ਦਾ ਭਲਾ ਹੋ ਜਾਵੇਗਾ? ਪਾਰਟੀ ਦੇ ਬਾਰੇ ਤਾਂ ਹਜੇ ਕੁਛ ਰਾਏ ਨਹੀਂ ਦੇ ਸਕਦੇ ਜੀ ਅਸੀਂ, ਬੜਾ ਕਨਫਿਊਜ਼ ਜਿਹਾ ਮਾਮਲਾ ਇੱਥੇ ਹਲੇ ਪੰਜਾਬ ਦੇ ਵਿੱਚ। ਕਿਸੇ ਵੀ ਪਾਰਟੀ ਨੇ ਹਜੇ ਕੋਈ ਇਸ ਤਰ੍ਹਾਂ ਦਾ ਸਾਨੂੰ ਕੋਈ ਕੋਨਫੀਡੈਂਸ ਨਹੀਂ ਦਿੱਤਾ ਹੈਗਾ ਕਿ ਅਸੀਂ ਠੀਕ ਕਰ ਦਿਆਂਗੇ। ਪੁਰਾਣੀਆਂ ਪਾਰਟੀਆਂ ਜਿਹਨਾਂ ਨੂੰ ਜਰਮਾਇਆ ਹੈਗਾ ਉਹਨਾਂ ਦਾ ਕੋਈ ਕੁਝ ਜ਼ਿਆਦਾ ਅੱਛਾ ਨਹੀਂ ਰਿਹਾ ਹੈਗਾ। ਨਵੀਂ ਪਾਰਟੀ ਹੈਗੀ ਆ, ਦੇਖਦੇ ਹਾਂ ਕਿਆ ਬਣਦਾ ਹੈ। ਨਵੀਂ ਪਾਰਟੀ ਵੱਲੋਂ ਅੱਜ ਆਪਣਾ CM ਫੇਸ ਐਲਾਨ ਦਿੱਤਾ ਗਿਆ ਹੈ ਭਗਵੰਤ ਮਾਨ ਨੂੰ, ਤਾਂ ਕੀ ਉਮੀਦਾਂ ਨੇ ਭਗਵੰਤ ਮਾਨ ਤੋਂ? ਠੀਕ ਲੱਗ ਰਿਹਾ ਹੈਗਾ, ਪਹਿਲੇ ਥੋੜ੍ਹਾ ਜਿਹਾ ਉਹਦਾ ਸੀਗਾ ਮਤਲਬ ਫਿਲਮੀ ਅੰਦਾਜ਼ ਰਹਿੰਦੇ ਸੀਗੇ, ਸ਼ਾਇਦ ਹੁਣ ਸਿੰਸੀਅਰ ਹੋ ਕੇ ਕੰਮ ਕਰੇਗਾ ਫਿਰ ਪਤਾ ਲੱਗੇਗਾ, ਤਾਂ ਹੁਣ ਕਿਉਂਕਿ ਹਜੇ ਤੱਕ ਉਹਦਾ ਅਸੀਂ ਦੇਖਿਆ ਨਹੀਂ ਕੋਈ ਕੰਮ ਕਰ, ਬਾਕੀ ਜਨਤਾ ਕਰ ਉਹਨਾਂ ਨੂੰ ਮੌਕਾ ਦੇਗੀ ਤਾਂ ਫਿਰ ਪਤਾ ਲੱਗੇਗਾ। ਅਤੇ ਪੰਜਾਬ ਦੀਆਂ ਇਲੈਕਸ਼ਨਸ ਨੇ ਜਿਹੜੀਆਂ ਜੀ ਉਹ ਸਿਰ 'ਤੇ ਆ ਚੁੱਕੀਆਂ ਨੇ, ਅਤੇ ਪਾਰਟੀਆਂ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ, ਆਪਣਾ ਪ੍ਰਚਾਰ ਕੀਤਾ ਜਾਂਦਾ ਹੈ, ਅਤੇ ਨਾਲ ਦੀ ਨਾਲ ਵਿਰੋਧੀ ਪਾਰਟੀਆਂ ਨੂੰ ਨਿੰਦਿਆ ਜਾਂਦਾ ਹੈ, ਜਿੱਦਾਂ ਕਿ ਪਿੱਛੇ ਜੇ ਸੁਖਬੀਰ ਬਾਦਲ ਨੇ CM ਚੰਨੀ ਜੀ ਨੂੰ ਚੋਰ ਉਹ ਕਹਿਤਾ ਸੀ ਜੇਬ ਕਤਰਾ, ਕਿ CM ਚੰਨੀ ਇੱਕ ਜੇਲ੍ਹ ਵਿੱਚ ਗਏ ਉੱਥੇ ਕਹਿੰਦੇ ਕਿ ਮੈਂ ਜੇਬ ਕਤਰਾ ਵੀ ਰਿਹਾ, ਤਾਂ ਅਰਵਿੰਦ ਕੇਜਰੀਵਾਲ ਜੀ ਨੇ ਉਹਨਾਂ ਵੱਲੋਂ ਵੀ ਕਿਹਾ ਗਿਆ ਸੀ ਕਿ CM ਚੰਨੀ ਮਿਸ ਯੂਨੀਵਰਸ ਰਹੇ, ਇਸ ਤਰ੍ਹਾਂ ਮਜ਼ਾਕ ਕੀਤਾ ਜਾਂਦਾ ਇੱਕ ਵੱਡੇ ਅਹੁਦੇ 'ਤੇ ਮੌਜੂਦ ਵਿਅਕਤੀ ਬਾਰੇ, ਤਾਂ ਕਿਸ ਤਰ੍ਹਾਂ ਦੇਖਦੇ ਹੋ ਇਸ ਮਾਮਲੇ ਨੂੰ? ਵੇਖੋ, ਇਹ ਜੋ ਰਾਜਨੀਤੀ ਹੈ ਇਹ ਤਾਂ ਤੁਸੀਂ ਜਾਣਦੇ ਹੋ ਕਿ ਇੱਕ ਦੂਜੇ ਨੇ ਐਲੀਗੇਸ਼ਨ ਇਸ ਪਾਰਟੀ ਨੇ ਉਹਦੇ 'ਤੇ ਲਾਉਣੇ, ਉਹਨਾਂ ਨੇ ਉਹਦੇ 'ਤੇ ਲਾਈ ਜਾਣੇ, ਔਰ ਕੰਟੀਨਿਊਸ ਐਵੇਂ ਹੀ ਚੱਲ ਰਿਹਾ ਹੈ। ਅਤੇ ਲੋਕਾਂ ਵੱਲੋਂ ਕਿਹਾ ਜਾਂਦਾ ਕਿ ਇੱਕ ਦੂਜੇ 'ਤੇ ਦੂਸ਼ਣ ਲਾਉਂਦੇ ਨੇ, ਮਜ਼ਾਕ ਕਰਦੇ ਨੇ ਜਾਂ ਕੁਛ ਵੀ ਕਹਿੰਦੇ ਨੇ, ਅਤੇ ਲੋਕਾਂ ਦਾ ਧਿਆਨ ਆ ਜਿਹੜਾ ਉਹ ਅਸਲ ਮੁੱਦਿਆਂ ਤੋਂ ਭਟਕਾ ਦਿੰਦੇ ਨੇ, ਇਹ ਗੱਲ ਸਹੀ ਲੱਗਦੀ ਹੈ? ਲੋਕਾਂ ਨੂੰ ਹੁਣ ਬਹੁਤ ਸੂਝ ਬੂਝ ਨਾਲ, ਜਿਵੇਂ ਕਿਸਾਨੀ ਅੰਦੋਲਨ ਵੀ ਚੱਲਿਆ ਹੈ, ਬਟ ਹੁਣ ਲੋਕਾਂ ਨੂੰ ਬਹੁਤ ਸੂਝ ਬੂਝ ਨਾਲ ਸਟੈਪ ਲੈਣਾ ਚਾਹੀਦਾ ਹੈ। ਲੀਡਰ ਨੂੰ, ਲੀਡਰ ਦੀ ਕੋਈ ਵੀ ਲੀਡਰ ਆ, ਉਹਦੀ ਪਹਿਚਾਣ ਕਰੋ ਕਿ ਇਹ ਸਾਡੇ ਮਤਲਬ ਕੀ ਕੰਮ ਕਰ ਸਕਦੇ ਆ। ਇੱਕ ਤਾਂ ਲੀਡਰ ਪੜ੍ਹੇ ਲਿਖੇ ਹੋਣੇ ਚਾਹੀਦੇ ਆ, ਜਿਨ੍ਹਾਂ 'ਚ ਕਾਬਲੀਅਤ ਹੋਵੇ, ਜਿਨ੍ਹਾਂ ਨੂੰ ਗਾਂ ਗੱਲ ਕਰਨੀ ਵੀ ਆਵੇ। ਪਾਰਲੀਮੈਂਟ 'ਚ ਜਾਂਦੇ ਆ, ਐਜੂਕੇਸ਼ਨ ਹੀ ਨਹੀਂ ਹੈਗੀ, ਗੱਲ ਹੀ ਨਹੀਂ ਕਰਨੀ ਆਉਂਦੀ,
ਉੱਥੋਂ ਸੁਣ ਸੁਣ ਕੇ ਆ ਜਾਂਦੇ ਆ। ਇੱਥੇ ਪਿੰਡਾਂ ਵਾਲਿਆਂ ਨੂੰ ਕਹਿ ਦਿੰਦੇ ਆ ਜੀ ਅਸੀਂ ਤਾਂ ਬਸ ਐਵੇਂ ਕਰਾਂਗੇ ਜਿਵੇਂ ਕਰਾਂਗੇ, ਤੁਹਾਡੇ ਲਈ ਆਹ ਕਰ ਦਿਆਂਗੇ ਆਹ ਕਰ ਦਿਆਂਗੇ, ਪਰ ਇਹਨਾਂ ਨੂੰ ਪ੍ਰੈਜੈਂਟੇਸ਼ਨ ਹੀ ਨਹੀਂ ਕਰਨਾ ਹੁੰਦਾ ਆਪਣੀ ਪ੍ਰੋਬਲਮ ਨੂੰ ਉੱਥੇ। ਮੇਰੀ ਤਾਂ ਜਿਹੜੀ ਮਤਲਬ ਦਿਲੀ ਇੱਛਾ ਵਾ ਵੀ ਜਿਹੜਾ ਐਜੂਕੇਟਡ ਬੰਦਾ ਨਾ, ਐਜੂਕੇਟਡ ਬੰਦਾ ਜਿਹੜਾ ਮੈਕਸੀਮਮ ਐਜੂਕੇਟਡ ਬੰਦਾ ਸੀਟਾਂ ਦਾ ਦਾਅਵੇਦਾਰ ਹੀ ਉਹ ਹੈ, ਔਰ ਐਜੂਕੇਸ਼ਨ ਦੇ ਬਾਰੇ ਉਹ ਸੋਚ ਸਕਦਾ ਹੈ ਜਿਹਦਾ ਦਿਮਾਗ ਜਿੰਨਾ ਕੁ ਚੱਲੇਗਾ। ਜਿਹੜਾ ਹੁਣ ਇੱਕ ਬੰਦੇ ਦਾ ਮਤਲਬ ਤੁਸੀਂ ਸਮਝੋ ਕਿ ਕਰਪਟ ਬੰਦੇ ਆ ਜਿਨ੍ਹਾਂ ਨੇ ਉਹੀ ਕੰਮ ਉਹਨਾਂ ਦੇ ਦਿਮਾਗ 'ਚ ਵਸਿਆ ਹੋਇਆ ਵਾ, ਉਹੀ ਤੁਸੀਂ ਅੱਗੇ ਲੈ ਕੇ ਆਓਗੇ ਅਤੇ ਉਹੀ ਜਨਤਾ ਨੂੰ ਭੋਗਣਾ ਪੈਣਾ ਹੈ। ਤੁਸੀਂ ਕਰਪਟ ਬੰਦਿਆਂ ਦੀ ਗੱਲ ਕੀਤੀ ਹੈ ਤਾਂ ਕਈ ਲੀਡਰ ਨੇ ਜਿਨ੍ਹਾਂ 'ਤੇ ਵੱਡੇ ਵੱਡੇ ਕਰਪਸ਼ਨ ਦੇ ਆਰੋਪ ਲੱਗੇ ਨੇ, ਤਾਂ ਵੱਖ ਵੱਖ ਸਿਆਸੀ ਪਾਰਟੀਆਂ ਵੱਲੋਂ ਉਹੀ ਲੀਡਰਾਂ ਨੂੰ ਦੁਬਾਰਾ ਟਿਕਟਾਂ ਦੇ ਦਿੱਤੀਆਂ ਗਈਆਂ ਆਪਣੇ MLA ਬਣਾਉਣ ਲਈ, ਹੋ ਸਕਦਾ ਕਿ ਅੱਗੇ ਜਾ ਕੇ ਉਹ ਮੰਤਰੀ ਵੀ ਬਣ ਜਾਣ, ਤਾਂ ਕਿਸ ਤਰ੍ਹਾਂ ਦੇਖਦੇ ਹੋ? ਇਹ ਤਾਂ ਵੇਖੋ ਜੇ ਪਾਰਟੀਆਂ ਨੇ ਟਿਕਟਾਂ ਦੇ ਦਿੱਤੀਆਂ, ਪਰ ਜਨਤਾ ਨੂੰ ਅਤੇ ਲੋਕਾਂ ਨੂੰ ਤਾਂ ਸੋਚਣਾ ਚਾਹੀਦਾ ਨਾ ਕਿ ਸਾਨੂੰ ਹੁਣ ਤਾਂ ਪਤਾ ਲੱਗ ਗਿਆ ਕਿ 5 ਸਾਲ ਇਹਨੇ ਕਰਪਸ਼ਨ ਕੀਤੀ ਹੈ, ਉਹਨੂੰ ਵੋਟ ਦਾ ਹੱਕਦਾਰ ਨਹੀਂ ਹੈ। ਜੇ ਕੰਪੈਰੇਟਿਵਲੀ ਆਪਣਾ ਫੋਰਨ 'ਚ ਜਾਂ ਬਾਹਰਲੇ ਦੇਸ਼ਾਂ ਬਾਰੇ ਵੀ ਸੋਚਦੇ ਹਾਂ ਤਾਂ ਵੇਖੋ ਕਿੱਡੇ ਲੋਕ ਸਿਆਣੇ ਆ। ਉਹ ਇਹ ਨਹੀਂ ਕਿ ਦਾਰੂ ਦੀ ਬੋਤਲ 'ਤੇ ਪਿੱਛੇ ਮਰ ਗਏ ਜਾਂ ਕਿਸੇ ਨੇ ਪੈਸੇ ਦੇ ਦਿੱਤੇ ਅਤੇ ਉਹਦੇ ਪਿੱਛੇ ਹੋ ਗਿਆ, ਜਾਂ ਕੋਈ ਲਾਲਚ ਦੇ ਦਿੱਤਾ ਕਿਸੇ ਨੇ ਕਿ ਯਾਰ ਤੇਰੇ 'ਤੇ ਪਰਚਾ ਦਰਜ ਹੋਊਗਾ ਅਤੇ ਆਪਾਂ ਪਰਚਾ ਦਰਜ ਨਹੀਂ ਹੋਣ ਦਿੰਦੇ। ਇਹਨਾਂ ਚੀਜ਼ਾਂ ਤੋਂ ਥੋੜ੍ਹਾ ਜਿਹਾ ਜਨਤਾ ਨੂੰ, ਸਾਡੇ ਲੋਕਾਂ ਨੂੰ ਵੀ ਸੋਚਣਾ ਚਾਹੀਦਾ ਵਾ ਵੀ ਇੱਕ ਸਾਫ਼ ਸੁਥਰੀ ਪਰਸਨੈਲਿਟੀ, ਐਜੂਕੇਟਡ ਪਰਸਨੈਲਿਟੀ ਜਿਹੜੀ ਅੱਗੇ ਜੇ ਕੱਲ੍ਹ ਨੂੰ ਕੋਈ MP ਆ ਜਾਂ MLA ਆ, ਜੋ ਕੋਈ ਆਪਣੀ ਵਧੀਆ ਵਿਚਾਰਧਾਰਾ ਰੱਖ ਸਕੇ ਔਰ ਉਹਦੀ ਜਿਹੜੀ ਬੇਸਿਕ ਬੇਕਗਰਾਊਂਡ ਕੀ ਆ ਉਹਦਾ ਧਿਆਨ ਰੱਖਦੇ ਹੋਏ ਆਪਣੀ ਜਿਹੜੀ ਜਨਤਾ ਹੈ ਜਾਂ ਆਪਣੇ ਵੀਰ ਭਰਾ ਹੈ ਲੋਕ ਆ, ਉਹਨਾਂ ਨੂੰ ਮਤਲਬ ਇਸ ਚੀਜ਼ ਨੂੰ ਇਹੋ ਜਿਹੇ ਲੀਡਰ ਔਰ ਇਹੋ ਜਿਹੀਆਂ ਪਰਸਨੈਲਿਟੀਜ਼ ਨੂੰ ਅੱਗੇ ਲਿਆਉਣਾ ਚਾਹੀਦਾ। ਤੁਸੀਂ ਐਜੂਕੇਸ਼ਨ ਦੀ ਗੱਲ ਕੀਤੀ ਹੈ, ਐਜੂਕੇਸ਼ਨ ਜਿਹੜੇ ਬੱਚਿਆਂ ਨੂੰ ਦਿੰਦੇ ਨੇ ਟੀਚਰ, ਉਹ ਪੰਜਾਬ ਅੰਦਰ ਲੰਮੇ ਸਮੇਂ ਤੋਂ ਧਰਨੇ ਦੇ ਰਹੇ ਨੇ, ਵੱਖ ਵੱਖ ਮਹਿਕਮੇ ਨੇ ਨਾ ਜਿਹੜੇ ਉਹ ਧਰਨੇ ਦੇ ਰਹੇ ਨੇ, ਚਾਹੇ ਉਹ ਆਸ਼ਾ ਵਰਕਰ ਹੋਣ, ਹੈਲਥ ਵਰਕਰ ਹੋਣ ਜਾਂ ਰੋਡਵੇਜ਼ ਦੇ ਕਾਮੇ ਹੋਣ। ਰੋਡਵੇਜ਼ ਤਾਂ ਇਹ ਹਾਲ ਆ ਕਿ ਜਿਹੜੇ ਕੱਚੇ ਕਾਮੇ ਨੇ ਉਹ ਕੱਚੇ ਉਹ ਰਹਿੰਦੇ ਨੇ ਸਾਰੀ ਉਮਰ, ਰਿਟਾਇਰ ਹੋ ਜਾਂਦੇ ਨੇ, ਨਾ ਉਹਨਾਂ ਨੂੰ ਸਰਕਾਰ ਵੱਲੋਂ ਕੋਈ ਫੰਡ ਮਿਲਦਾ, ਨਾ ਉਹਨਾਂ ਨੂੰ ਕੋਈ ਪੈਨਸ਼ਨ ਮਿਲਦੀ ਆ। ਜਿਹੜੇ ਇਹਨਾਂ ਦਾ ਯੂਨੀਅਨ ਆ ਕੱਚੇ ਕਾਮਿਆਂ ਦੀ, ਯੂਨੀਅਨ ਵੱਲੋਂ ਹੀ ਆਪਸ ਵਿੱਚ ਪੈਸੇ ਇਕੱਠੇ ਕਰਕੇ ਉਹਨਾਂ ਨੂੰ ਕੋਈ ਚੀਜ਼ ਦਿੱਤੀ ਜਾਂਦੀ ਹੈ, ਤਾਂ ਕੀ ਗੱਲ ਸਰਕਾਰ ਕਿਉਂ ਮੁਲਾਜ਼ਮਾਂ ਦੀਆਂ ਗੱਲਾਂ ਨਹੀਂ ਸੁਣ ਰਹੀ, ਕਿਉਂ ਪ੍ਰਸ਼ਾਸਨ ਚਲਾਉਣ ਵਾਲਿਆਂ ਦੀ ਗੱਲਾਂ ਸੁਣ ਰਹੀ? ਮੈਂ ਫਿਰ ਉਹੀ ਗੱਲ ਤੁਹਾਨੂੰ ਕਹਿ ਰਿਹਾ ਕਿ ਪ੍ਰੋਬਲਮ ਕੌਣ ਬੰਦਾ ਸਮਝ ਸਕਦਾ ਹੈ ਜਿਹਦੇ ਦਿਮਾਗ ਵਿੱਚ ਇੱਕ ਸਿਸਟਮ ਦਾ ਉਹਨੂੰ ਪਤਾ ਹੋਊਗਾ ਕਿ ਇਹਨੂੰ ਚਲਾਉਣਾ ਕਿਵੇਂ ਹੈ। ਹੁਣ ਕਈ ਤਾਂ ਜਾਂਦੇ ਜੀ ਅਸੀਂ ਪੱਕੇ ਕਰ ਦਿਆਂਗੇ, ਬਜਟ ਕਿੱਥੋਂ ਆਊਗਾ? ਐਜੂਕੇਸ਼ਨ ਬੰਦੇ ਨੂੰ ਹੀ ਆਈਡੀਆ ਹੋਊਗਾ ਨਾ ਕਿ ਬਜਟ ਕਿਸ ਤਰ੍ਹਾਂ ਆਪਾਂ ਅਰੇਂਜ ਕਰਨਾ ਹੈ ਜਾਂ ਕਰਪਸ਼ਨ ਨੂੰ ਆਪਾਂ ਕਿਵੇਂ ਦੂਰ ਕਰਨਾ ਹੈ। ਅਤੇ ਜੇ ਐਜੂਕੇਟਡ ਜਾਂ ਵਧੀਆ ਪਰਸਨੈਲਿਟੀ ਜਾਂ ਜਿਹਦਾ ਤੁਸੀਂ 5 ਸਾਲ ਬਾਅਦ ਇੱਕ ਬੰਦੇ ਨੂੰ ਵੇਖ ਲਿਆ ਕਿ ਉਹਨੇ ਚੋਰ ਆ, ਉਹ ਲੀਡਰ ਚੋਰ ਵਾ, ਇਹਨੇ ਗਲਤ ਕੰਮ ਕੀਤੇ ਆ, ਜੇ ਉਹਨਾਂ ਨਾਲ ਕਰ ਸਕਦਾ ਸਾਡੇ ਨਾਲ ਵੀ ਗਲਤ ਕਰ ਸਕਦਾ ਵਾ। ਮੇਨ ਚੀਜ਼ ਤਾਂ ਉਹੀ ਆ ਕਿ ਉਹ ਹੁਣ 5 ਸਾਲ ਤੁਸੀਂ ਦੇਖ ਲਿਆ, ਕੋਈ ਵੀ XYZ ਸਾਰਾ ਤੁਹਾਡੇ ਸਾਹਮਣੇ ਸਪਸ਼ਟ ਹੈ, ਮੀਡੀਆ ਦੇ ਉੱਤੇ ਤੁਸੀਂ ਮੀਡੀਆ ਵਾਲੇ ਹੋ, ਬਹੁਤ ਅੱਛਾ ਦਿਖਾ ਰਹੇ ਹੋ, ਲੋਕ ਦੇਖ ਰਹੇ ਆ, ਤੁਸੀਂ ਇੱਕ ਸ਼ੀਸ਼ਾ ਜੀ, ਆਈਨਾ ਜੀ, ਵੀ ਆਹ ਬੰਦੇ ਨੇ ਆਹ ਕੀਤਾ, ਆਹ ਬੰਦੇ ਨੇ ਆਹ ਕੀਤਾ, ਤੁਹਾਡਾ ਯੂ ਹੈਵ ਏ ਵਾਈਟਲ ਰੋਲ, ਕਿ ਬਹੁਤ ਵੱਡਾ ਰੋਲ ਹੈ ਤੁਹਾਡਾ ਕਿ ਤੁਸੀਂ ਦੱਸ ਦੇ ਗਿਆ। ਅਤੇ ਸਾਡੇ ਲੋਕਾਂ ਨੂੰ, ਸਾਨੂੰ ਜਨਤਾ ਨੂੰ ਇਹੀ ਸਮਝਣਾ ਪਊਗਾ ਕਿ ਆਪਾਂ ਨੂੰ ਇੱਕ ਉਹੀ ਸਾਫ਼ ਸੁਥਰੀ ਪਰਸਨੈਲਿਟੀ, ਪੜ੍ਹੀ ਲਿਖੀ ਪਰਸਨੈਲਿਟੀ ਨੂੰ ਹੀ ਜੋ ਡਿਜ਼ਰਵ ਕਰਦੀ ਹੈ ਉਹਨੂੰ ਵੋਟ ਦੇਣੀ ਚਾਹੀਦੀ ਹੈ, ਜੋ ਕਿ ਸਾਡੇ ਬਾਰੇ ਸੋਚ ਸਕੇ, ਸਾਡੇ ਰੋਲਦੇ ਹੋਏ ਟੀਚਰ ਜਾਂ ਸਾਡੇ ਬੱਸਾਂ ਦੇ ਜੋ ਵੀ ਸਿਸਟਮ ਚੱਲ ਰਿਹਾ ਸੀ ਜਾਂ ਜੋ ਵੀ ਆਸ਼ਾ ਵਰਕਰ ਲਾ ਲਓ ਤੁਸੀਂ, ਪ੍ਰੋਬਲਮਸ ਹੱਲ ਹੋ ਜਾਂਦੀਆਂ ਨੇ, ਪਰ ਜੇ ਕੋਈ ਕਰਨਾ ਚਾਹੇ ਤਾਂ। ਪਰ ਜੇ ਉਸੇ ਟਰੈਕ 'ਤੇ ਚੱਲਦੇ ਰਹਾਂਗੇ ਕਿ ਜੀ ਇਹ ਤਾਂ ਸਾਡਾ ਲੀਡਰ ਉਹੀ ਆ, ਅਸੀਂ ਤਾਂ ਇਹਨੂੰ ਵੋਟ ਦੇਣੀ ਹੈ, ਅਤੇ ਬਸ ਫਿਰ ਤਾਂ ਫੰਡਾ ਉਹੀ ਚੱਲਣਾ ਜੀ, ਸਿਸਟਮ ਬਦਲਣ ਦੀ ਲੋੜ ਹੈ। ਚੰਗੇ ਸਿਸਟਮ ਦੀ ਗੱਲ ਕੀਤੀ ਹੈ, ਚੰਗੇ ਲੀਡਰਾਂ ਦੀ ਗੱਲ ਕੀਤੀ ਹੈ, ਤਾਂ ਚੰਗੀ ਪਾਰਟੀ ਵੀ ਚਾਹੀਦੀ ਹੈ। ਤਾਂ ਆਮ ਆਦਮੀ ਪਾਰਟੀ ਵੱਲੋਂ ਦਾਅਵਾ ਕੀਤਾ ਜਾਂਦਾ ਹੈ ਕਿ ਅਸੀਂ ਇਮਾਨਦਾਰ ਹਾਂ, ਅਸੀਂ ਪੰਜਾਬ ਦੀ ਸੱਤਾ 'ਚ ਆਵਾਂਗੇ ਤਾਂ ਪੰਜਾਬ ਦਾ ਸਿਸਟਮ ਬਦਲ ਦੇਵਾਂਗੇ। ਕੀ ਉਮੀਦ ਆ ਆਮ ਆਦਮੀ ਪਾਰਟੀ ਤੋਂ? ਦੇਖੋ ਜੀ, ਕੇਜਰੀਵਾਲ ਸਾਹਿਬ ਇੱਕ ਪੜ੍ਹੇ ਲਿਖੇ ਇਨਸਾਨ ਆ, ਮੈਂ ਉਹਨਾਂ ਦੀ, ਮੈਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜੇ ਗੱਲ ਕਰਦਾ ਹਾਂ ਤਾਂ ਉਹਨਾਂ ਦਾ ਸਿਸਟਮ ਤੁਸੀਂ ਦਿੱਲੀ ਜਾ ਕੇ ਵੇਖ ਲਓ, ਅਸੀਂ ਦਿੱਲੀ ਜਾਂਦੇ ਹਾਂ, ਮੈਂ ਸਪੋਰਟਰ ਨਹੀਂ ਹੈਗਾ। ਜੇ ਤੁਸੀਂ ਕਹੋਗੇ ਕਿ ਮੀਡੀਆ 'ਤੇ ਮੈਂ ਕੇਜਰੀਵਾਲ ਸਾਹਿਬ ਦਾ, ਮਤਲਬ ਮੈਂ ਉਹਨਾਂ ਦੀ ਪਰਸਨੈਲਿਟੀ ਦੀ, ਐਜੂਕੇਟਡ ਆ, ਉਹਨਾਂ 'ਚ ਦਿਮਾਗ ਆ, ਉਹ ਪੜ੍ਹੇ ਲਿਖਿਆ ਇਨਸਾਨ ਆ, ਉਹ ਸੋਚ ਸਕਦਾ ਵਾ ਕਿ ਸਿਸਟਮ ਨੂੰ ਸੁਧਾਰਨਾ ਕਿਵੇਂ ਹੈ, ਕਿਵੇਂ ਪਾਰਲੀਮੈਂਟ 'ਚ ਗੱਲ ਕਿਵੇਂ ਕਰਨੀ ਹੈ, ਜਾਂ ਕੋਈ ਸਾਡੀ ਪ੍ਰੋਬਲਮ ਲੋਕਾਂ ਦੀ ਅਤੇ ਉਹਦੇ ਬਜਟ ਨੂੰ ਕਿਵੇਂ ਆਪਾਂ ਐਡਜਸਟ ਕਰਨਾ ਹੈ।
ऐसे बंदे ने ऐसे राजे ने जिहड़े राजे ही जिन्हां नूं पता ही नहीं है उन्हां नूं आपां फिर लियावांगे अगे ते फिर धक्के खाण वाली गल। तुसीं कहा कि मैं केजरीवाल का सपोर्टर नहीं हैगा पर वो एक चंगे लीडर ने, तो इसी तरह पंजाब च आपां देखिए तां अपने चल रहा है कि इस तरह जी पक्के कांग्रेसी हाँ, असी पक्के अकाली हाँ, असी अपनी पार्टी नू ही वोट पावांगे भावें जिन्हों मर्जी खड़ा कर देना, तो यह सोच बारे की कहना चाहोगे? मैं उही के धर्म जात और पार्टीबाजी तो उपर उठ के पार्टीबाजी नाल तो चलो जुड़े हुए हाँ, पर इन चीज़ों तो जो आप एक अच्छी परसनैलिटी पहल देवे और मतलब एक अच्छे जो भी लीडर आ एजुकेटड हो, थोड़ी उन्होंने समझ हो और थोड़ा उन्होंने प्रीवियस रिकॉर्ड जो है वो तो साढ़े सामने आईना वा, जोड़ा चोर बंदा जिन्हें अपनी प्रॉपर्टी बना ली लखा अपना बना लिया उन्हें सारा कुछ हूँ फिर वो पिछले लगे जे तो उन्हें फिर तुम्हें खाना ही खाना है। बस थैंक यू। आखिरी सवाल, आम आदमी पार्टी वालों भगवंत मान को सीएम फेस अनाउंस कर दिया गया तो की उम्मीदा ने भगवंत मान तो कि बदलाव होगा अगर वो सीएम बनते हैं? देखो जी भगवंत मान जी एक बहुत ही मतलब सिंपल और थल्यों एक अपने साधारण परिवार चो निकले हुए लीडर ने और बहुत अच्छी परफॉर्मेंस वा उन्हां दी और जो भी उन्होंने प्रीवियस काम वेखे हुए तुम्हें देखा होगा उन्होंने कोई अजे तक यहोजा कोई भी मीडिया के सामने कोई घोटाला जो यहोजा नहीं आया, जे वो सीएम दे सीएम लई उन्होंने अलाउंस कर दिया तो बाकी लोगों ने फैसला करना। तो लोगों नाल गलबात की है पंजाब दे इलेक्शंस बारे मिलिया जुलिया रिस्पोंस मिलिया है कितने ना कितने बदलाव की गल चलती है कि सानू चंगे लीडर ने जिहड़े वो चुनने चाहिए ने, चंगे लीडर पंजाब की सत्ता में लियाना चाहिए है ता जो पंजाब का विकास हो सके, पंजाब तरक्की की राह पर चल सके, पंजाब की नौजवानी है जिहड़ी वो बच सके। जीरकपुर तो कैमरा परसन अमित राठी नाल मैं बलविंदर सिंह ढींसा वॉइस ऑफ पंजाब टीवी के लिए।